ਕਿਵ ਸਚਿਆਰਾ ਹੋਈਐ, ਕਿਵ ਕੂੜਾ ਟੁੱਟੈ ਪਾਲ। ਪਹਿਲਾਂ ਦੱਸੇ ਜਾ ਚੁੱਕੇ ਚਾਰੇ ਸਾਧਨ ਜੋ ਪਿਛੇ ਸਦੀਆਂ ਤੋਂ ਧਰਮ ਮਾਰਗ ਮੰਨੇ ਜਾਂਦੇ ਸੀ, ਇਹਨਾਂ ਵਿੱਚੋਂ ਗੁਰਮਤਿ ਦੀ ਕਸੌਟੀ 'ਤੇ ਕੋਈ ਵੀ ਪੂਰਾ ਨਹੀਂ ਉਤਰਿਆ। ਗੁਰੂ ਨਾਨਕ ਦੇਵ ਜੀ ਦੇ ਤਰਕਾਂ ਅੱਗੇ ਪਖੰਡ ਪੂਰੀ ਤਰ੍ਹਾਂ ਨੰਗਾ ਹੋ ਗਿਆ। ਹੁਣ ਜਦੋਂ ਸਾਡੇ ਸਾਹਮਣੇ ਪ੍ਰਤੱਖ ਹੈ ਕਿ ਸਦੀਆਂ ਤੋਂ ਚੱਲੇ ਆ ਰਹੇ ਕਥਿਤ ਮੁਕਤੀ ਦੇ ਮਾਰਗ ਗੁਰਮਤਿ ਦੀ ਵਿਚਾਰਧਾਰਾ ਸਾਹਮਣੇ ਕਮਜ਼ੋਰ ਹਨ, ਤਾਂ ਇਹ ਸਵਾਲ ਪੈਦਾ ਹੋਣਾ ਸੁਭਾਵਿਕ ਹੀ ਸੀ ਕਿ ਜਾਂ ਫਿਰ ਸਚਿਆਰਾ ਹੋਣਾ ਜਾਂ ਸੱਚ ਨੂੰ ਪ੍ਰਾਪਤ ਹੋਣਾ ਕਿਵੇਂ ਸੰਭਵ ਹੈ। ਕੀ ਕੋਈ ਹੋਰ ਵਿਧੀ ਐਸੀ ਹੈ ਜਿਸ ਨਾਲ ਜੀਵ ਬ੍ਰਹਮ ਵਿੱਚ ਅਭੇਦ ਹੋ ਸਕਦਾ ਹੈ? ਇਸ ਦਾ ਜਵਾਬ ਗੁਰੂ ਜੀ ਦਿੰਦੇ ਹੋਏ ਕਹਿੰਦੇ ਹਨ ਕਿ ਹੁਕਮ ਰਜਾਈ ਚੱਲਣਾ, ਭਾਵ ਪਰਮੇਸ਼ਰ ਦੇ ਹੁਕਮ ਵਿੱਚ ਚੱਲਣ ਨਾਲ, ਜਾਂ ਇਹ ਕਹਿ ਲਓ ਇਹ ਮੰਨ ਲੈਣ ਨਾਲ ਕਿ ਜੋ ਵੀ ਸ੍ਰਿਸ਼ਟੀ ਵਿੱਚ ਹੋ ਰਿਹਾ ਹੈ ਉਸ ਪਿੱਛੇ ਸਾਰੀ ਦੀ ਸਾਰੀ ਪਰਮੇਸ਼ਰ ਦੀ ਹੀ ਰਜ਼ਾ ਜਾਂ ਮਰਜ਼ੀ ਕੰਮ ਕਰਦੀ ਹੈ। ਸਭ ਕੁਝ ਉਸ ਦੀ ਮਰਜ਼ੀ ਨਾਲ ਹੀ ਹੋ ਰਿਹਾ ਹੈ। ਗੁਰਬਾਣੀ ਦਾ ਗੁਰਵਾਕ ਹੈ, ਹਰ ਜੀਉ ਭਾਵੈ ਸੋਈ ਜੀਉ ਕਰੰਨ। ਸੋ ਉਸ ਵਿੱਚ ਕੋਈ ਵੀ ਜੀਵ ਕਿਸੇ ਕਿਸਮ ਦੀ ਦਖਲ ਨਹੀਂ ਦੇ ਸਕਦਾ। ਹੁਕਮ ਮੰਨੀਐ ਹੋਵੈ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ, ਤਾਂ ਦਰਗਹਿ ਪੈਂਦਾ ਜਾਏ ਸੀ। ਇਸ ਗੁਰਬਾਕ ਤੋਂ ਵੀ ਇਹੀ ਭਾਵ ਹੈ ਕਿ ਜੇ ਹੁਕਮ ਮੰਨੀਏ ਤਾਂ ਪ੍ਰਵਾਨ ਹੋ ਸਕਦਾ, ਫਿਰ ਇਹ ਆਪਣੇ ਨਿੱਜ ਘਰ ਵਿੱਚ ਵਾਸਾ ਕਰ ਸਕਦਾ ਅਤੇ ਲੋਕ ਸੁਖੀਏ ਪਰਲੋਕ ਸਹੇਲੇ ਹੋ ਸਕਦੇ ਹਨ, ਕਿਉਂਕਿ ਸ੍ਰਿਸ਼ਟੀ ਰਚਨਹਾਰੇ ਨੇ ਸ੍ਰਿਸ਼ਟੀ ਰਚ ਕੇ ਆਪਣੇ ਹੁਕਮ ਵਿੱਚ ਇਸ ਨੂੰ ਚਲਾਉਣਾ ਕੀਤਾ ਹੋਇਆ ਹੈ। ਪਰ ਮਨੁੱਖੀ ਮਨ ਜਦੋਂ ਆਪਣੀ ਵਿਚਾਰਧਾਰਾ ਹੁਕਮ ਕੀਏ ਮਨ ਭਾਉਂਦੇ ਰਾਹੇ ਭੀੜੇ ਅੱਗੇ ਜਾਣਾ ਅਧੀਨ ਚੱਲਦਾ ਹੈ, ਤਾਂ ਸੁਤੇ ਹੀ ਈਸ਼ਵਰੀ ਹੁਕਮ ਦਾ ਵਿਰੋਧ ਹੁੰਦਾ ਰਹਿੰਦਾ ਹੈ। ਇਹ ਵਿਰੋਧ ਕੇਵਲ ਮਨੁੱਖੀ ਮਨ ਕੋਲੋਂ ਹੀ ਹੁੰਦਾ ਹੈ। ਭਾਵੇਂ ਇਹ ਗੱਲ ਆਪਣੀ ਜਗ੍ਹਾ ਬਿਲਕੁਲ 100% ਸੱਚ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਸਭ ਹੁਕਮ ਹੀ ਹੈ, ਪਰ ਮਨ ਵਿੱਚ ਜਿੰਨੇ ਸੰਕਲਪ ਉੱਠਦੇ ਹਨ, ਜਾਂ ਇਹ ਕਹਿ ਲਓ ਕਿ ਜੋ ਕੁਝ ਵੀ ਮਨ ਸੋਚਦਾ ਹੈ ਜਾਂ ਕਲਪਨਾ ਕਰਦਾ ਹੈ, ਉਹ ਸਭ ਕੁਝ ਪੂਰਾ ਨਹੀਂ ਹੁੰਦਾ। ਮਨ ਵਿੱਚੋਂ ਹਜ਼ਾਰਾਂ ਹੀ ਸੰਕਲਪ ਪੈਦਾ ਹੁੰਦੇ ਹਨ, ਹਜ਼ਾਰਾਂ ਹੀ ਫੁਰਨੇ ਉੱਠਦੇ ਹਨ। ਉਹ ਸਭ ਮਨ ਦੀਆਂ ਇੱਛਾਵਾਂ ਹੀ ਹਨ ਜੋ ਕਿ ਸਭ ਪੂਰੀਆਂ ਨਹੀਂ ਹੁੰਦੀਆਂ ਅਤੇ ਨਾ ਹੀ ਹੋ ਸਕਦੀਆਂ ਹਨ। ਕੁਛ ਫੁਰਨੇ ਮਨ ਵਿੱਚ ਐਸੇ ਵੀ ਇਹਨਾਂ ਫੁਰਨਿਆਂ ਵਿੱਚੋਂ ਹੁੰਦੇ ਹਨ ਜੋ ਕਿ ਰੱਬੀ ਹੁਕਮ ਨਾਲ ਮੇਲ ਖਾਣ ਕਰਕੇ ਪੂਰੇ ਵੀ ਹੋ ਜਾਂਦੇ ਹਨ। ਜਿਵੇਂ ਕਿ ਗੁਰਵਾਕ ਹੈ ਕਿ ਨਾਲ ਜਾਣੇ ਦੋਸਤੀ ਕਦੇ ਨਾ ਆਵੇ ਰਾਸ, ਇੱਕ ਅੱਧ ਚੰਗੀ ਕਰੇ ਦੂਜੀ ਵੀ ਬੇਰਸ। ਜੇ ਕਦੇ ਇੱਕ ਅੱਧੀ ਹੋ ਜਾਂਦੀ ਤਾਂ ਇਹਨੂੰ ਇਹ ਭਰਮ ਹੋ ਜਾਂਦਾ ਕਿ ਮੇਰੇ ਕਰਨ ਨਾਲ ਹੁੰਦਾ ਹੈ। ਸੁਖਮਨੀ ਸਾਹਿਬ ਵਿੱਚ ਗੁਰਵਾਕ ਹੈ ਕਿ ਜੇ ਜਾਣੇ ਮੈਂ ਕਿਛ ਕਰਤਾ ਤਬਲਕ ਗਰਭ ਜੋਨ ਮੈਂ ਫਿਰਤਾ। ਅਸਲ ਵਿੱਚ ਇਹ ਫੁਰਨੇ ਵੀ ਰੱਬੀ ਹੁਕਮ ਹੀ ਸਨ, ਪਰ ਮਨੁੱਖੀ ਮਨ ਵਿੱਚ ਭਰਮ ਪਾ ਲੈਂਦਾ ਕਿ ਮੈਂ ਕੀਤਾ, ਉਹ ਮੈਂ ਕੀਤਾ ਹੈ। ਇਹੀ ਭਰਮ ਇਸ ਦੇ ਨਵੇਂ ਫੁਰਨਿਆਂ ਨੂੰ ਪੈਦਾ ਕਰਕੇ ਬੀਜ ਰੂਪ ਬਣ ਕੇ ਅੱਗੋਂ ਫੁਰਨੇ ਪੈਦਾ ਕਰਨ ਦੀ ਪ੍ਰਕਿਰਿਆ ਨੂੰ ਚਾਲੂ ਰੱਖਦਾ ਹੈ। ਪਰ ਇਹ ਦੂਸਰੇ ਪੱਖ ਨੂੰ ਨਹੀਂ ਸੋਚਦਾ ਕਿ ਜੋ ਫੁਰਨੇ ਮੇਰੇ ਪੂਰੇ ਨਹੀਂ ਹੋਏ, ਜਾਂ ਇਹ ਕਹਿ ਲਓ ਕਿ ਜਿਵੇਂ ਜਿਵੇਂ ਮੈਂ ਸੋਚਦਾ ਸੀ ਚਿੱਤਦਾ ਰਿਹਾ, ਤਿਵੇਂ ਤਿਵੇਂ ਤਾਂ ਸਭ ਕੁਝ ਨਹੀਂ ਹੁੰਦਾ। ਫਿਰ ਕੁਛ 2-4 ਅੰਦਾਜ਼ੇ ਠੀਕ ਨਿਕਲਣ ਨਾਲ ਮੈਂ ਕਿਵੇਂ ਮੰਨ ਲਿਆ ਕਿ ਮੇਰਾ ਕੁਝ ਕੀਤਾ ਹੋ ਸਕਦਾ ਹੈ ਜਾਂ ਮੈਂ ਕੁਝ ਕਰ ਸਕਦਾ ਹਾਂ। ਸੋਚਣਾ ਜਾਂ ਕਲਪਨਾ ਕਰਨਾ ਇੱਕ ਅੰਦਾਜ਼ਾ ਹੈ, ਕਦੇ ਕਦੇ ਜਿਹੜਾ ਅਚਾਨਕ ਹੀ ਠੀਕ ਵੀ ਹੋ ਜਾਂਦਾ ਹੈ। ਆਖਰ ਮਨੁੱਖੀ ਮਨ ਵੀ ਤਾਂ ਜੋਤ ਸਰੂਪ ਹੀ ਹੈ, ਪਰ ਕੇਵਲ ਘੱਟ ਗਿਆਨ ਹੋਣ ਜਾਂ ਅਗਿਆਨਤਾ ਹੋਣੀ ਹੀ ਹੈ। ਮਨੁੱਖੀ ਮਨ ਅਗਿਆਨੀ ਹੈ, ਪਰਮੇਸ਼ਰ ਬ੍ਰਹਮ ਗਿਆਨੀ ਹੈ। ਅਗਿਆਨੀ ਨੂੰ ਬ੍ਰਹਮ ਗਿਆਨ ਦਾ ਭੇਦ ਕਿਵੇਂ ਹੋ ਸਕਦਾ ਹੈ? ਇਸ ਲਈ ਗੁਰੂ ਨਾਨਕ ਦੇਵ ਜੀ ਵਾਰਾਸਾ ਵਿੱਚ ਸਮਝਾਉਂਦੇ ਹਨ ਕਿ ਅੱਧ ਮਸ਼ਵਰਾ ਜਾਂ ਗੱਲ ਤਾਂ ਬੱਚਿਆਂ ਦੀ ਵੀ ਵੱਡਿਆਂ ਨਾਲ ਮੇਲ ਖਾ ਜਾਂਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਵੱਡਿਆਂ ਦੀ ਬਰਾਬਰੀ ਕਰ ਸਕਦੇ ਹਨ। ਹੋਏ ਆਣਾ ਕਰੇ ਕੰਮ ਆਣ ਨਾ ਸਕੇ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਵੀ ਬੇਰਾਸ। ਹੁਣ ਇਹ ਸਾਫ਼ ਹੋ ਗਿਆ ਕਿ ਕੁਝ ਫੁਰਨੇ ਮਨ ਦੇ ਹੁਕਮ ਨਾਲ ਮੇਲ ਖਾਣ ਕਰਕੇ ਵੀ ਹੁੰਦੇ ਹਨ ਜੋ ਇਸ ਦੇ ਕਿਸੇ ਗਿਆਨ ਦੀ ਉਪਜ ਨਹੀਂ ਹੁੰਦੇ। ਉਹ ਤਾਂ ਕੇਵਲ ਅੰਨੇ ਦੇ ਪੈਰ ਹੇਠ ਬਟੇਰੇ ਵਾਲੀ ਕਹਾਵਤ ਤੋਂ ਕੁਝ ਵੀ ਭਿੰਨ ਨਹੀਂ ਹੈ। ਮਨ ਨੇ ਆਪਣੇ ਗਿਆਨ ਰੂਪੀ ਧਨੁੱਖ ਤੋਂ ਅਣਗਿਣਤ ਤ੍ਰਿਸ਼ਨਾ ਰੂਪੀ ਤੀਰ ਚਲਾਏ, ਕੋਈ 2-4 ਤੀਰ ਅਚਾਨਕ ਹੀ ਨਿਸ਼ਾਨੇ 'ਤੇ ਜਾ ਲੱਗੇ। ਇਸ ਵਿੱਚ ਮਨ ਦੀ ਕੋਈ ਕਲਾਕਾਰੀ ਜਾਂ ਦੂਰ ਦ੍ਰਿਸ਼ਟੀ ਵਾਲੀ ਗੱਲ ਨਹੀਂ ਸੀ। ਹੋਇਆ ਸਭ ਕੁਝ ਉਹੀ ਜਿਵੇਂ ਕਰਤੇ ਪੁਰਖ ਨੂੰ ਭਾਉਂਦਾ ਸੀ। ਹੁਣ ਜਦ ਇਹ ਗੱਲ ਸਪਸ਼ਟ ਹੈ ਕਿ ਮਨੁੱਖੀ ਮਨ ਜੋ ਚਾਹੁੰਦਾ ਸੀ ਉਹ ਹੁੰਦਾ ਨਹੀਂ, ਜੋ ਕਲਪਨਾ ਕਰਦਾ ਹੈ ਉਹ ਸਿਰੇ ਚੜ੍ਹਦੀ ਨਹੀਂ, ਪਰ ਫਿਰ ਵੀ ਇਹ ਕਲਪਨਾ ਕਰਨੀ
ਨਾ ਛੱਡੇ ਤਾਂ ਕਿੱਡੀ ਵੱਡੀ ਮੂਰਖਤਾ ਹੈ। ਜਦ ਹੁੰਦਾ ਹੀ ਨਹੀਂ ਜਾਂ ਹੋਣਾ ਹੀ ਸਭ ਕੁਝ ਹੁਕਮ ਵਿੱਚ ਹੈ ਤਾਂ ਜਿਸ ਨੂੰ ਇਹ ਜੀਵ ਖੁਦ ਵੀ ਮੰਨਦਾ ਹੈ, ਫਿਰ ਕਲਪਨਾ ਤੋਂ ਨੁਕਸਾਨ ਦੀ ਬਜਾਏ ਲਾਭ ਕਿਵੇਂ ਹੋ ਸਕਦਾ ਹੈ? ਲਾਭ ਵਾਲਾ ਪੱਖ ਤਾਂ ਅਸੀਂ ਦੇਖ ਚੁੱਕੇ ਹਾਂ, ਹੁਣ ਨੁਕਸਾਨ ਵਾਲਾ ਪੱਖ ਵਿਚਾਰਨਾ ਬਾਕੀ ਹੈ। ਪਹਿਲਾ ਨੁਕਸਾਨ ਜਾਂ ਕਲਪਨਾ ਦਾ ਅਸਲੀ ਕੰਮ ਜੋ ਮਨ ਨੇ ਕਰਨਾ ਸੀ, ਜਿਸ ਲਈ ਇਸ ਨੂੰ ਇਹ ਮਨੁੱਖਾ ਦੇਹੀ ਮਿਲੀ ਸੀ, ਉਹ ਕੰਮ ਗੁਰੂ ਦੇ ਉਪਦੇਸ਼ ਸੁਣਨਾ, ਪੜ੍ਹਨਾ ਅਤੇ ਉਸਦੇ ਵਿਚਾਰਨ ਕਰਨ ਨਾਲ ਬਣਨੀ ਸੀ। ਬਾਣੀ ਵਿੱਚ ਫਰਮਾਨ ਹੈ, ਆਇਓ ਸੁਣਨ ਪੜ੍ਹਨ ਕੋ ਬਾਣੀ, ਨਾਮ ਬਸਾਰ ਲੱਗੇ ਅਨ ਲਾਲਚ ਬਿਰਥਾ ਜਨ ਪ੍ਰਾਣੀ। ਇਸ ਦਾ ਭਾਵ ਇਹ ਦੱਸਣਾ ਹੈ ਕਿ ਮਨ ਤੋਂ ਗੁਰਬਾਣੀ, ਗੁਰ ਉਪਦੇਸ਼ ਜਾਂ ਗੁਰੂ ਦੀ ਸਿੱਖਿਆ ਸੁਣਨ ਲਈ ਜਾਂ ਕੇਵਲ ਸੁਣਨ ਲਈ ਹੀ ਨਹੀਂ, ਸਗੋਂ ਪੜ੍ਹਨ ਲਈ ਵੀ, ਭਾਵ ਉਸ ਦਾ ਅਧਿਐਨ ਕਰਨ ਲਈ, ਸਿੱਖਿਆ ਦੀ ਗਹਿਰਾਈ ਜਾਣਨ ਲਈ, ਸਿੱਖਿਆ ਵਿੱਚ ਦਿੱਤੇ ਗਏ ਗਿਆਨ ਦੀ ਪੂਰੀ ਬਰੀਕੀ ਨੂੰ ਸਮਝਣ ਲਈ ਆਇਆ ਸੀ। ਭਾਵੇਂ ਇਹ ਗੱਲ ਸਹੀ ਹੈ ਕਿ ਕੋਈ 24 ਘੰਟੇ ਤਾਂ ਸੁਣਨ ਪੜ੍ਹਨ ਦੀ ਪ੍ਰਕਿਰਿਆ ਨਹੀਂ ਚੱਲ ਸਕਦੀ, ਪਰ ਜੋ ਟਾਈਮ ਮਨ ਦੁਨੀਆ ਵਿੱਚ ਕੰਮ ਦੀ ਚਿਤਵਣੀ ਵਿੱਚ ਲਾਉਂਦਾ ਹੈ, ਜੇ ਉਹੀ ਟਾਈਮ ਗੁਰਬਾਣੀ ਦੀ ਵਿਚਾਰਧਾਰਾ ਨੂੰ ਜਾਂ ਹੋਰ ਗਹਿਰਾਈ ਤੱਕ ਸਮਝਣ ਵਿੱਚ ਅਤੇ ਵਿਚਾਰਨ ਵਿੱਚ ਕਿਉਂ ਨਹੀਂ ਲਾਉਂਦਾ? ਜਦ ਕਿ ਸੋਚਣਾ ਅਤੇ ਵਿਚਾਰਨਾ ਇੱਕੋ ਹੀ ਗੱਲ ਹੈ। ਜੇ ਮਨ ਕੰਮਾਂ ਵਿੱਚ ਰੁੱਝਿਆ ਹੋਇਆ ਸੋਚ ਸਕਦਾ ਤਾਂ ਗੁਰ ਸ਼ਬਦ ਨੂੰ ਵਿਚਾਰ ਕਿਉਂ ਨਹੀਂ ਸਕਦਾ? ਕੰਮ ਤਾਂ ਕੇਵਲ ਹੱਥਾਂ ਪੈਰਾਂ ਦਾ ਵਿਸ਼ਾ ਹੈ, ਚਿੱਤ ਦਾ ਵਿਸ਼ਾ ਨਹੀਂ। ਫਰਮਾਨ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੀ ਕਰ ਸਕਦਾ ਉਹ ਦੂਸਰਾ ਕਿਉਂ ਨਹੀਂ ਕਰ ਸਕਦਾ? ਪਰ ਜੇ ਮਨ ਹਰਾਮੀ ਹੋ ਜਾਏ, ਇਹ ਕਹੇ ਕਿ ਅਸੀਂ ਕਿਹੜੇ ਗੁਰੂ ਜਾਂ ਭਗਤ ਹਾਂ ਜੋ ਇੱਦਾਂ ਕਰ ਸਕੀਏ, ਤਾਂ ਇੱਥੇ ਇਹ ਕਹਿਣਾ ਹੀ ਪਵੇਗਾ ਕਿ ਮਨ ਹਰਾਮੀ ਹੁਜਤਾਂ ਢੇਰ। ਜੇ ਕਿਸੇ ਨੇ ਕੋਈ ਕੰਮ ਨਾ ਕਰਨਾ ਹੋਵੇ ਤਾਂ ਬਹਾਨਿਆਂ ਦੀ ਕੋਈ ਕਮੀ ਨਹੀਂ। ਦੂਸਰਾ ਨੁਕਸਾਨ ਇਸ ਪੱਖੋਂ ਇਹ ਹੋਇਆ ਕਿ ਪਰਮੇਸ਼ਰ ਦੇ ਇਸ ਅੰਸ਼ ਰੂਪ ਮਨ ਦਾ ਆਪਣਾ ਮਾਲਕ ਨਾਲ ਹੀ ਇਸ ਗੱਲੋਂ ਟਕਰਾਅ ਚੱਲਦਾ ਰਿਹਾ ਕਿ ਇਹ ਹੋਣਾ ਚਾਹੀਦਾ ਜਾਂ ਹੋਣਾ ਚਾਹੀਦਾ ਸੀ, ਇਹ ਨਹੀਂ ਹੋਣਾ ਚਾਹੀਦਾ ਸੀ ਜਾਂ ਇਹ ਨਹੀਂ ਹੋ ਸਕਦਾ ਸੀ। ਇਸੇ ਤਰੀਕੇ ਨਾਲ ਦੋ ਸੋਚਾਂ ਦਾ ਇੱਕ ਦੂਸਰੇ ਦਾ ਵਿਰੋਧ ਕਰਦੀਆਂ ਨਜ਼ਰ ਆਉਂਦੀਆਂ ਹਨ। ਜਿਵੇਂ ਕਿ ਪਿੱਛੇ ਦੱਸਿਆ ਜਾ ਚੁੱਕਿਆ ਹੈ ਕਿ ਕਲਪਨਾ ਕਾਲ ਦਾ ਹੀ ਰੂਪ ਹੈ। ਕਾਲ ਰੂਪ ਇਸ ਕਰਕੇ ਕਿਉਂਕਿ ਇਸ ਦਾ ਹੁਕਮ ਨਾਲ ਟਕਰਾਓ ਹੈ। ਪਰਮੇਸ਼ਰ ਦੇ ਹੁਕਮ ਨਾਲ ਟਕਰਾਓ ਤਾਂ ਸਿੱਧਾ ਪਰਮੇਸ਼ਰ ਨਾਲ ਹੀ ਹੈ। ਹੁਕਮ ਨਾਲ ਟਕਰਾਓ ਦਾ ਮਤਲਬ ਹੁੰਦਾ ਕਿ ਹਾਕਮ ਨਾਲ ਟਕਰਾਓ। ਇਸ ਦਾ ਨਾਮ ਹਉਮੈ ਹੈ। ਹਉਮੈ ਨਾਵੇਂ ਨਾਲ ਵਿਰੋਧ ਹੈ। ਇਹ ਹਉਮੈ ਹੀ ਪਰਮੇਸ਼ਰ ਦੀ ਬਰਾਬਰੀ ਦੇ ਸੰਕਲਪ ਦਾ ਸੰਕੇਤ ਹੈ। ਇਸ ਕਰਕੇ ਗੁਰਮਤਿ ਵਿੱਚ ਇਸ ਹਉਮੈ ਯੁਕਤ ਵਿਚਾਰਧਾਰਾ ਨੂੰ ਹੀ ਪਾਪ ਯੁਕਤ ਵਿਚਾਰਧਾਰਾ ਮੰਨਿਆ ਗਿਆ ਹੈ। ਇਸ ਵਿਚਾਰਧਾਰਾ ਦੇ ਧਾਰਨੀ ਹੀ ਗੁਰਮਤਿ ਅਨੁਸਾਰ ਪਾਪੀ ਹਨ। ਕਰਮ ਫਲਸਫੀ ਜਾਂ ਕਲਪਤ ਪੁੰਨੀ ਪਾਪੀ, ਗੁਰਮਤਿ ਵਿੱਚ ਆਏ ਪਾਪੀ ਜਾਂ ਪੁੰਨੀ ਕਰਮੀ ਇੱਥੋਂ ਹੀ ਅਲੱਗ-ਅਲੱਗ ਅਰਥ ਰੱਖਦੇ ਹਨ। ਗੁਰਮਤਿ ਵਿੱਚ ਪਰਮੇਸ਼ਰ ਦੇ ਹੁਕਮ ਵਿੱਚ ਰਹਿਣ ਵਾਲਿਆਂ ਨੂੰ ਪੁੰਨੀ ਕਰਮੀ ਭਾਵ ਕਿਰਪਾ ਦ੍ਰਿਸ਼ਟੀ ਦੇ ਪਾਤਰ ਅਤੇ ਹੁਕਮ ਦੀ ਵਿਰੋਧਤਾ ਕਰਨ ਵਾਲਿਆਂ ਨੂੰ ਮਨਮਤੀਆਂ ਨੂੰ ਪਾਪੀ ਮੰਨਿਆ ਗਿਆ ਹੈ। ਕਿਉਂਕਿ ਜੋ ਕੁਝ ਹੋ ਰਿਹਾ ਹੈ ਉਹ ਸਭ ਹੁਕਮ ਅਧੀਨ ਹੈ। ਮਨੁੱਖੀ ਮਨ ਤਾਂ ਕੇਵਲ ਫੁਰਨਾ ਹੀ ਕਰ ਸਕਦਾ ਹੈ। ਉਸ ਫੁਰਨੇ ਨੂੰ ਅਸਲੀ ਜਾਮਾ ਪਹਿਨਾਉਣਾ ਇਸ ਦੇ ਵੱਸ ਦੀ ਗੱਲ ਨਹੀਂ ਹੈ। ਜੇ ਇਸ ਦੇ ਵੱਸ ਦੀ ਗੱਲ ਨੂੰ ਮੰਨਾਂਗੇ ਤਾਂ ਉਪਰੋਕਤ ਹੁਕਮ ਫਲਸਫੀ ਹੀ ਫੇਲ ਦਿਖਾਈ ਦੇਣ ਲੱਗ ਪਵੇਗੀ। ਕਿਉਂਕਿ ਮਨ ਨੂੰ ਜੇ ਆਪਣੇ ਫੁਰਨਿਆਂ ਨੂੰ ਅਸਲੀ ਜਾਮਾ ਦੇਣ ਦੇ ਸਮਰੱਥ ਮੰਨ ਲਈਏ ਤਾਂ ਇਸ ਦਾ ਫੁਰਨਾ ਅਸਲੀ ਜਾਮਾ ਪਹਿਨ ਸਕਦਾ ਹੈ। ਇੱਥੇ ਜੇ ਇਸ ਦਾ ਫੁਰਨੇ ਮੁਤਾਬਕ ਹੀ ਕੰਮ ਹੋ ਜਾਂਦਾ ਹੈ ਤਾਂ ਪਹਿਲੀ ਗੱਲ ਤਾਂ ਇਹ ਕਿ ਪਰਮੇਸ਼ਰ ਦਾ ਹੁਕਮ ਜੋ ਅਸੀਂ ਮੰਨਦੇ ਹੈ ਉਸ ਦਾ ਅਰਥ ਹੀ ਸਮਾਪਤ ਹੋ ਜਾਵੇਗਾ, ਕਿਉਂਕਿ ਕੰਮ ਮਨ ਦੇ ਹੁਕਮ ਅਧੀਨ ਹੋਇਆ ਹੈ। ਦੂਸਰੇ ਹੁਕਮ ਪਹਿਲੇ ਹੁਕਮ ਨੂੰ ਕੱਟੇ ਬਿਨਾਂ ਲਾਗੂ ਨਹੀਂ ਕੀਤਾ ਜਾ ਸਕਦਾ। ਪਰਮੇਸ਼ਰ ਦਾ ਹੁਕਮ ਰੱਦ ਕਰਕੇ ਹੀ ਮਨ ਦਾ ਹੁਕਮ ਲਾਗੂ ਕੀਤਾ ਜਾ ਸਕਦਾ ਹੈ। ਠੀਕ ਇੱਕੋ ਸਮੇਂ ਇੱਕੋ ਕਿਰਿਆ ਦੇ ਸੰਬੰਧ ਵਿੱਚ ਦੋ ਆਪਾ ਵਿਰੋਧੀ ਹੁਕਮ ਕੰਮ ਨਹੀਂ ਕਰ ਸਕਦੇ। ਤਾਂ ਫਿਰ ਇੱਥੇ ਕਰਮ ਫਲਸਫੀ ਆਪਣੇ ਆਪ ਹੀ ਫੇਲ ਹੋ ਜਾਂਦੀ ਹੈ। ਕਿਉਂਕਿ ਕਰਮ ਫਲਸਫੀ ਮਾਨਵ ਮਨ ਦੇ ਕੁਛ ਕਰ ਦੇਣ ਦੀ ਸਮਰੱਥਾ ਵਿੱਚ ਵਿਸ਼ਵਾਸ ਰੱਖਦੀ ਹੈ, ਜਿਸ ਨੂੰ ਕਿ ਪਰਮੇਸ਼ਰ ਭਾਵੇਂ ਚੰਗਾ ਨਾ ਮੰਨਦਾ ਹੋਵੇ। ਕਹਿਣ ਤੋਂ ਭਾਵ ਹੈ ਕਿ ਇਹ ਮਨ ਕੁਛ ਐਸਾ ਕਰ ਸਕਦਾ ਹੈ ਜਿਹੜਾ ਕਿ ਪਰਮੇਸ਼ਰ ਨੂੰ ਚੰਗਾ ਨਾ ਲੱਗਦਾ ਹੋਵੇ। ਇਸੇ ਨੂੰ ਉਹ ਪਾਪ ਕਹਿ ਕੇ ਦੰਡਨੀय ਕੰਮ ਮੰਨਦੇ ਹਨ। ਪਰ ਉਹ ਇਹ ਭੁੱਲ ਜਾਂਦੇ ਕਿ ਹਮੇਸ਼ਾ ਛੋਟੀ ਅਦਾਲਤ ਦੇ ਹੁਕਮ ਵੱਡੀਆਂ ਅਦਾਲਤਾਂ ਹੀ ਰੱਦ ਕਰ ਸਕਦੀਆਂ ਹਨ। ਰੱਬੀ ਅਦਾਲਤ ਤਾਂ ਸਭ ਤੋਂ ਵੱਡੀ ਅਦਾਲਤ ਹੈ। ਉਸ ਦਾ ਹੁਕਮ ਰੱਦ ਕਰਨ ਦੀ ਸਮਰੱਥਾ ਕਿਸ ਜੀਵ ਵਿੱਚ ਹੈ? ਅਜੀਬ ਗੱਲ ਤਾਂ ਇਹ ਹੈ ਕਿ ਉਹ ਇਹ ਮੰਨ ਕੇ ਕਿ ਪ੍ਰਭੂ ਸਰਵ ਸ਼ਕਤੀਮਾਨ ਹੈ, ਸਮਰੱਥ ਹੈ, ਸਭ ਨੂੰ ਪੈਦਾ ਕਰਨ ਵਾਲਾ ਹੈ, ਸਭ ਨੂੰ ਆਪਣੇ ਹੁਕਮ ਵਿੱਚ ਚਲਾਉਣ ਵਾਲਾ ਹੈ, ਉਹ ਭੈ ਤੋਂ ਮੁਕਤ ਹੈ, ਨਿਰਭੈ ਹੈ, ਸਾਰੀ ਸ੍ਰਿਸ਼ਟੀ ਨੂੰ ਆਪਣੇ ਹੁਕਮ ਰੂਪੀ ਭੈ ਵਿੱਚ ਚਲਾਉਣ ਵਾਲਾ ਹੈ। ਇਹ ਸਭ ਕੁਝ ਜਾਣਦੇ ਹੋਏ ਵੀ ਕਿਵੇਂ ਭਰਮ ਪਾ ਲੈਂਦੇ ਹਨ ਕਿ ਅਸੀਂ ਪਰਮੇਸ਼ਰ ਦੇ ਹੁਕਮ ਤੋਂ ਉਲਟ ਆਪਣੀ ਮਰਜ਼ੀ ਨਾਲ ਜਾਂ ਸ਼ਕਤੀ ਨਾਲ ਕੁਝ ਕਰ ਸਕਦੇ ਹਨ। ਇਹ ਤਾਂ ਘੱਟ ਗਿਆਨ ਦੀ ਜਾਂ ਘੱਟ ਅਕਲ ਦੀ ਆਪਣੀ ਸੋਚ ਹੋ ਸਕਦੀ ਹੈ, ਪਰਮੇਸ਼ਰ ਦੀ ਸੋਚ ਨਹੀਂ ਹੈ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ। ਉਪਰੋਕਤ ਵਿਚਾਰ ਦੇ ਸਿੱਟੇ ਵਜੋਂ ਇਹ ਤੱਥ ਸਾਹਮਣੇ ਆਉਂਦਾ ਹੈ ਕਿ ਪੁੰਨ ਪਾਪ ਦੀ ਵਿਚਾਰਧਾਰਾ ਅਗਿਆਨਤਾ ਦੀ ਉਪਜ ਹੈ। ਗਿਆਨ ਦੀ ਰੋਸ਼ਨੀ ਵਿੱਚ ਇਹ ਵਿਚਾਰਧਾਰਾ ਕਿਸੇ ਪੱਖੋਂ ਵੀ ਖਰੀ ਨਹੀਂ ਉਤਰਦੀ, ਪਰ ਫਿਰ ਵੀ ਪਿਛਲੇ ਹਜ਼ਾਰਾਂ ਸਾਲਾਂ ਤੋਂ ਸੰਸਾਰ ਵਿੱਚ ਇਹ ਵਿਚਾਰਧਾਰਾ ਆਪਣੇ ਅਸੰਖ ਰੂਪਾਂ ਵਿੱਚ ਪ੍ਰਚਲਿਤ ਜਾਂ ਪ੍ਰਚਾਰੀ ਜਾਂਦੀ ਹੈ ਤੇ ਹੁਣ ਵੀ ਪ੍ਰਚਾਰੀ ਜਾ ਰਹੀ ਹੈ। ਜਦੋਂ ਇਸ ਵਿਚਾਰਧਾਰਾ ਨੇ ਜਨਮ ਲਿਆ ਸੀ ਤਾਂ ਇਸ ਦੇ ਜਨਮ ਲੈਣ ਨਾਲ ਇੱਕ ਸਵਾਲ ਦਾ ਵੀ ਜਨਮ ਹੋਇਆ, ਜਿਸ ਦਾ ਜਵਾਬ ਇਸ ਵਿਚਾਰਧਾਰਾ ਵਿੱਚ ਤਸੱਲੀ ਬਖਸ਼ ਨਾ ਹੋਣ ਕਰਕੇ ਸਵਾਲ ਅੱਜ ਵੀ ਜਿਉਂ ਦਾ ਤਿਉਂ ਹੈ। ਸਵਾਲ ਇਹੀ ਸੀ ਕਿ ਹੁਕਮ ਫਿਲਾਸਫੀ ਤੇ ਕਰਮ ਫਿਲਾਸਫੀ ਤੱਕ ਪਹੁੰਚਣ ਵਾਲਿਆਂ ਨੇ ਹੁਕਮ ਫਿਲਾਸਫੀ ਨਾਲੋਂ ਤਾਂ ਨਾਤਾ ਹੀ ਤੋੜੇ ਲਿਆ, ਭਾਵ ਹੁਕਮ ਫਿਲਾਸਫੀ ਨੂੰ ਮੰਨਦੇ ਹੋਇਆ ਨਾਲ ਹੀ ਕਰਮ ਫਿਲਾਸਫੀ ਘੜ ਲਈ। ਜਿਨ੍ਹਾਂ ਲੋਕਾਂ ਦੀ ਭਰਮ ਗਿਆਨੀ ਤਸੱਲੀ ਨਹੀਂ ਕਰਵਾ ਸਕੇ, ਉਹਨਾਂ ਦਾ ਸਵਾਲ ਇਹ ਸੀ ਕਿ ਜਦ ਅਸੀਂ ਮੰਨਦੇ ਹਾਂ ਕਿ ਸਭ ਕੁਝ ਪਰਮੇਸ਼ਰ ਕਰਦਾ, ਤਾਂ ਸਾਤੋਂ ਹੋਣ ਵਾਲੇ ਸਾਰੇ ਕੰਮ ਦੀ ਜ਼ਿੰਮੇਵਾਰੀ ਸਾਡੇ ਉੱਤੇ ਹੋਣ ਦੀ ਬਜਾਏ ਪਰਮੇਸ਼ਰ ਉੱਤੇ ਹੀ ਰਹਿਣੀ ਚਾਹੀਦੀ ਹੈ। ਇਸ ਅਨੁਸਾਰ ਸਾਡੇ ਕਿਸੇ ਵੀ ਕੀਤੇ ਹੋਏ ਕੰਮ ਦੀ ਸਜ਼ਾ ਸਾਨੂੰ ਨਹੀਂ ਮਿਲਣੀ ਚਾਹੀਦੀ, ਜਦੋਂ ਕਿ ਕਰਮ ਫਿਲਾਸਫੀ ਵਾਲੇ ਭਰਮ ਗਿਆਨੀ ਚੰਗੇ ਤੇ ਮੰਦੇ ਕਰਮਾਂ ਦੀ ਸਜ਼ਾ ਜੀਵ ਨੂੰ ਮਿਲਣ ਦੀ ਵਕਾਲਤ ਕਰਦੇ। ਵਿਚਾਰਧਾਰਾਵਾਂ ਦੇ ਧਾਰਨੀ ਇਹਨਾਂ ਭਰਮ ਗਿਆਨੀਆਂ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਹੈ। ਸਗੋਂ ਸਵਾਲ ਕਰਨ ਵਾਲੇ ਤਰਕਸ਼ੀਲ ਨੂੰ ਇਹਨਾਂ ਧਰਮਾਂ ਦੇ ਠੇਕੇਦਾਰਾਂ ਨੇ ਨਾਸਤਿਕ ਕਹਿਣਾ ਸ਼ੁਰੂ ਕਰ ਦਿੱਤਾ, ਬਜਾਏ ਇਸ ਦੇ ਕਿ ਇਹ ਲੋਕ ਆਪਣੇ ਅੰਦਰ ਝਾਕਦੇ ਅਤੇ ਇਸ ਮਹੱਤਵਪੂਰਨ ਸਵਾਲ ਦਾ ਜਵਾਬ ਲੱਭਦੇ। ਇਹਨਾਂ ਨੇ ਸੱਚਾਈ ਵੱਲੋਂ ਅੱਖਾਂ ਮੀਟ ਕੇ ਧੜ ਵੱਟੀ ਰੱਖਣ ਨੂੰ ਹੀ ਚੰਗਾ ਸਮਝਿਆ। ਗੁਰਬਾਣੀ ਅਨੁਸਾਰ ਇਸ ਸਵਾਲ ਦਾ ਜਵਾਬ ਅਜੋਕੇ ਯੁੱਗ ਵਿੱਚ ਸਭ ਤੋਂ ਪਹਿਲਾਂ ਭਗਤ ਕਬੀਰ ਜੀ ਦੀ ਬੁੱਧੀ ਦੀ ਪਕੜ ਵਿੱਚ ਆ ਗਿਆ, ਜਿਨ੍ਹਾਂ ਨੇ ਗੁਰਮਤਿ ਦੀ ਨਵੀਂ ਵਿਧੀ ਖੋਜ ਕੇ ਇਸ ਦਾ ਪ੍ਰਚਾਰ ਕੀਤਾ। ਉਸ ਸਮੇਂ ਦੇ ਸਾਰੇ ਭਗਤ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸਾਰੇ ਦੇ ਸਾਰੇ ਉਸੇ ਇੱਕੇ ਵਿਧੀ ਤੇ ਇੱਕੋ ਹੀ ਮਤ ਦੇ ਧਾਰਨੀ ਹਨ। ਗੁਰਬਾਣੀ ਨੇ ਇਹ ਗੱਲ ਸਪਸ਼ਟ ਕੀਤੀ ਕਿ ਕਰਮ ਫਿਲਾਸਫੀ ਭਰਮ ਗਿਆਨ ਦੀ ਉਪਜ ਹੈ ਤੇ ਇਸ ਦੇ ਬਾਰੇ ਆਪਣੀ ਬਾਣੀ ਭਗਤ ਕਬੀਰ ਜੀ ਨੇ ਇਸ ਦੀ ਵਾਰਨਿੰਗ ਇਸ ਤਰ੍ਹਾਂ ਦਿੱਤੀ ਹੈ ਕਿ ਵੇਦ ਕੀ ਪੁੱਤਰੀ ਸਿਮਰਤੀ ਭਾਈ, ਸੰਕਲ ਜੇਵਰੀ ਲਹਿ ਆਈ। ਇਸ ਤਰ੍ਹਾਂ ਜਿਹੜੀ ਬਾਟ ਪਾੜ ਦਿੱਤੀ, ਭਾਵ ਰਸਤਾ ਸਿੱਧੇ ਦੀ ਬਜਾਏ ਪੁੱਠਾ ਰਸਤਾ ਦੱਸ ਕੇ ਲੋਕਾਂ ਵਿੱਚ ਭਰਮ ਪੈਦਾ ਕਰ ਦਿੱਤਾ, ਜਿਸ ਤੋਂ ਉਹਨਾਂ ਦਾ ਭਾਵ ਇਹ ਵੀ ਸੀ ਕਿ ਬ੍ਰਹਮ ਗਿਆਨ ਤੋਂ ਹਟ ਕੇ ਸਿਮਰਤੀਆਂ ਵਿੱਚ ਪੁੰਨ ਪਾਪ ਦੀ ਫਿਲਾਸਫੀ ਜੋ ਤੁਸੀਂ ਘੜ ਲਈ ਹੈ, ਉਸਨੇ ਤੁਹਾਨੂੰ ਮਾਇਆ ਦੇ ਨਾਲ ਪੱਕੀ ਤਰ੍ਹਾਂ ਸੰਗਲ ਪਾ ਕੇ ਬੰਨ੍ਹ ਦਿੱਤਾ ਹੈ। ਹੁਣ ਤੁਸੀਂ ਮਾਇਆ ਤੋਂ ਮੁਕਤੀ ਦਾ ਖਿਆਲ ਜਦੋਂ ਛੱਡ ਦਿਓ, ਇਹ ਤੁਹਾਡੀ ਅਕਲਮੰਦੀ ਹੋਵੇਗੀ। ਇਹ ਗੱਲ ਇੱਥੇ ਗੁਰੂ ਨਾਨਕ ਦੇਵ ਜੀ ਦੱਸ ਰਹੇ ਹਨ ਕਿ ਕਰਮ ਫਿਲਾਸਫੀ ਨੂੰ ਛੱਡ ਕੇ ਕੇਵਲ ਹੁਕਮ ਫਿਲਾਸਫੀ ਦੇ ਧਾਰਨ ਕਰਨ ਨਾਲ ਹੀ ਸੰਭਵ ਹੈ ਕਿ ਜੀਵ ਜਨਮ ਮਰਨ ਦੇ ਗੇੜ ਵਿੱਚੋਂ ਨਿਕਲ ਜਾਵੇ ਤੇ ਸਚਿਆਰਾ ਹੋ ਜਾਵੇ। ਇਸ ਦੇ ਅੰਦਰੋਂ ਕੂੜ ਭਾਵ ਭਰਮ ਦੀ ਕੰਧ ਢਹਿ ਢੇਰੀ ਹੋ ਜਾਵੇ। ਨਹੀਂ ਤਾਂ ਫਿਰ ਨਾਨਕ ਲਿਖਿਆ ਨਾਲ ਭਾਵ ਪਿਛਲੇ ਜਨਮਾਂ ਵਿੱਚ ਕਰਮ ਫਿਲਾਸਫੀ ਵਿੱਚ ਫਸੇ ਹੋਏ ਨੇ, ਜੋ ਆਪਣੇ ਅੰਦਰ ਆਪਣੀ ਮੱਤ ਵਿੱਚ ਪੁੰਨ ਪਾਪ ਦੀ ਲਿਖਤ ਮਿਥ ਲਈ ਸੀ, ਉਹ ਤਾਂ ਹੁਣ ਵੀ ਤੇਰੇ ਨਾਲ ਹੀ ਹੈ, ਭਾਵ ਉਹ ਲਿਖਤ ਤੇਰੇ ਇਸ ਜਨਮ ਦਾ ਕਾਰਨ ਬਣੀ ਹੈ। ਸੁਖਮਨੀ ਸਾਹਿਬ ਵਿੱਚ ਫਰਮਾਨ ਹੈ, ਜਬ ਲਗ ਜਾਣੇ ਮੁਝ ਤੇ ਕੁਛ ਹੋਏ, ਤਬ ਇਸਕੋ ਸੁਖ ਨਾਹੀਂ ਕੋਈ, ਜਬ ਇਹ ਜਾਣੇ ਮੈਂ ਕਿਸ ਕਰਤਾ, ਤਬ ਲਗ ਗਰਭ ਜੋਨੀ ਮੈਂ ਫਿਰਤਾ। ਸੋ ਇਸ ਤਰੀਕੇ ਨਾਲ ਇਹ ਜਿੰਨਾ ਚਿਰ ਮੰਨਦਾ ਹੈ ਕਿ ਮੈਂ ਕੁਛ ਕਰ ਸਕਦਾ ਹੈਗਾ, ਉਹਨਾਂ ਚਿਰ ਇਹ ਪਰਮੇਸ਼ਰ ਦੇ ਹੁਕਮ ਦਾ ਵਿਰੋਧ ਕਰਦਾ ਹੈਗਾ। ਪਰ ਜਦੋਂ ਇਹਨੂੰ ਜੇ ਜਾਣਤ ਆਪਣਾ ਬਚੇ, ਫਿਰ ਜੇ ਇਸ ਚੀਜ਼ ਨੂੰ ਜਾਣ ਲਵੇ ਕਿ ਇਹ ਸਹੀ ਨਹੀਂ ਹੈਗਾ, ਇਹ ਭਰਮ ਦੇ ਵਿੱਚੋਂ ਪੈਦਾ ਹੋਇਆ ਖਿਆਲ ਹੈ, ਤਾਂ ਇਸ ਦਾ ਛੁਟਕਾਰਾ ਹੋ ਸਕਦਾ।